ਪ੍ਰਧਾਨਗੀ ਦਾ ਮੁੱਦਾ ਹਰ ਥਾਂ ਨਜ਼ਰ ਆਉਂਦਾ, ਚਾਹੇ ਉਹ ਕਾਲਜ ਹੋਣ, ਮੁਹੱਲੇ ਹੋਣ, ਕੋਈ ਪਾਰਟੀ ਹੋਵੇ ਜਾਂ ਫਿਰ ਗੁਰਦੁਆਰਾ ਸਾਹਿਬ ਦੀ ਹੋਵੇ। ਪੰਜਾਬ ਤੋਂ ਬਾਹਰ ਵਿਦੇਸ਼ਾਂ ਵਿੱਚ ਜਾ ਕੇ ਵੀ ਇਹ ਰੀਤ ਪੰਜਾਬੀਆਂ ਵੱਲੋਂ ਚਲਾਈ ਜਾ ਰਹੀ ਹੈ। ਕੈਨੇਡਾ ਦੇ ਇਲਾਕੇ ਅਲਬਰਟਾ ਵਿਖੇ ਮੌਜੂਦਾ ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਕੁਝ ਹੀ ਸਮੇਂ ਤੱਕ ਚੋਣਾਂ ਹੋਣ ਜਾ ਰਹੀਆਂ ਨੇ। ਇੱਥੇ ਵੀ ਲੋਕਾਂ ਨੂੰ ਆਪਣੇ ਵੱਲ ਕਰਨ ਲਈ ਨੁਮਾਇੰਦਿਆਂ ਵੱਲੋਂ ਸੁਹਾਵਣੇ ਸੁਪਨੇ ਦਿਖਾਏ ਜਾ ਰਹੇ ਨੇ ਅਤੇ ਵਾਅਦੇ ਕੀਤੇ ਜਾ ਰਹੇ ਨੇ। ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਧਿਰਾਂ ਕਮਿਊਨਿਟੀ ਸੈਂਟਰ ਵਿੱਚ ਆਹਮਣੋ ਸਾਹਮਣੇ ਹੋਈਆਂ ਅਤੇ ਆਪਣੀ ਆਪਣੀ ਰਾਏ ਹਰ ਇੱਕ ਨੂੰ ਦੱਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤਿਆਰੀਆਂ ਮੁਕੰਮਲ ਆ ਜੀ। ਸੰਗਤਾਂ ਦਾ ਸਾਨੂੰ ਬਹੁਤ ਹੀ ਸਾਥ ਮਿਲ ਰਿਹਾ ਹੈ ਜੀ। ਸਾਰੀਆਂ ਸੁਸਾਇਟੀਜ਼ ਅਤੇ ਹੋਰ ਹਾਕੀ ਕਲੱਬਸ ਸਾਡੀ ਸਪੋਰਟ ਕਰ ਰਹੀਆਂ ਨੇ ਅਤੇ ਸਾਡੇ ਵੱਲੋਂ ਫੁੱਲ ਤਿਆਰੀਆਂ ਨੇ ਜੀ। ਸੰਗਤਾਂ ਸਾਡਾ ਸਾਥ ਦੇਣਗੀਆਂ ਜੀ ਅਤੇ 7 ਸਤੰਬਰ ਨੂੰ ਅਤੇ ਸਤਿਗੁਰ ਮਿਹਰ ਕਰਨਗੇ ਜੀ, ਅਸੀਂ ਆਪਣੇ ਸੇਵਾ ਦੇ ਲਈ ਹਾਜ਼ਰ ਹਾਂ ਜੀ। ਜਿਹੜੀ ਤੁਸੀਂ ਪਰਨ ਲਿਆ ਹੈਗਾ ਕਿ ਬੱਚੇ ਬਚਾਉਣੇ, ਨੌਜਵਾਨ ਪੀੜ੍ਹੀ ਅਤੇ ਸਿੱਖੀ ਦੇ ਅਸੂਲਾਂ 'ਤੇ ਖੜਨਾ ਜੀ? ਹਾਂਜੀ, ਸਿੱਖੀ ਦੇ ਅਸੂਲਾਂ 'ਤੇ ਖੜ ਕੇ ਗੁਰਮਤ ਮਰਿਆਦਾ 'ਤੇ ਚੱਲ ਕੇ ਅਸੀਂ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਨਾ ਜੀ, ਇਹੀ ਸਾਡਾ ਮਨੋਰਥ ਆ ਜੀ। ਜੇ ਸਾਨੂੰ ਸੰਗਤਾਂ ਸੇਵਾ ਬਖਸ਼ਦੀਆਂ ਤਾਂ ਅਸੀਂ ਇਹਨਾਂ ਉੱਤੇ ਦ੍ਰਿੜਤਾ ਨਾਲ ਖੜਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਅ ਜੀ, ਆਪਣਾ ਪ੍ਰਧਾਨ ਹੋਣਾ ਚਾਹੀਦਾ ਜਿਹਦੇ ਕੋਲ ਕੌਨਫੀਡੈਂਸ ਹੋਵੇ, ਜਿਹੜੇ ਇੱਥੇ ਪੁਰਾਣੇ ਸ਼ਹਿਰ 'ਚ ਇੱਥੇ ਰਹੇ ਆ, ਜਿਨ੍ਹਾਂ ਨੂੰ ਸਾਰਾ ਪਤਾ ਵਾ ਸਿਟੀ ਦਾ, ਆਪਣੇ ਜਿਹੜੇ ਲੋਕ ਇੱਥੇ ਪੁਰਾਣੇ ਆਏ ਆ 20-25 ਸਾਲਾਂ ਤੋਂ, ਉਹਨਾਂ ਦੀ ਰਿਲੇਸ਼ਨਸ਼ਿਪਸ ਵੀ ਹੈਗੀ ਆ। ਸੋ ਲਾਈਕ ਅਸੀਂ ਜਿਹੜਾ ਇੱਥੇ ਅਸੀਂ ਕੈਲਗਰੀ ਦੇ ਬੋਰਨ ਐਂਡ ਰੇਜ਼ਡ ਹਾਂ ਅਤੇ ਅਸੀਂ ਗੁਰਦੁਆਰੇ ਸਾਹਿਬ ਲਾਈਫ 'ਤੇ ਜਾਂਦੇ ਹਾਂ। ਮੈਂ ਅਮਰਪ੍ਰੀਤ ਸਿੰਘ ਨੂੰ 20 ਸਾਲਾਂ ਤੋਂ ਉੱਤੇ ਦੇ ਜਾਣਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਧਾਨਗੀ ਦੀ ਚੋਣ ਹੋਣ ਜਾ ਰਹੀ ਹੈ ਜੀ ਕੈਲਗਰੀ 'ਚ, ਇਹ ਸਾਰਿਆਂ ਨਾਲੋਂ ਵੱਡਾ ਮੁੱਦਾ ਇੱਥੇ ਹੋਣਾ ਚਾਹੀਦਾ ਜੀ ਗੁਰਦੁਆਰਾ ਸਾਹਿਬ ਦੀ। ਪਹਿਲਾਂ ਮਰਿਆਦਾ, ਇੱਕ ਮਰਿਆਦਾ ਹੋਣੀ ਚਾਹੀਦੀ ਹੈ ਜੀ, ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਸਾਰਿਆਂ ਨੂੰ ਉਹਦੇ ਅੰਡਰ ਆ ਕੇ ਆਪਾਂ ਨੂੰ ਇੱਕ ਛਤਰ ਹੇਠ ਛਾਇਆ ਹੇਠ ਆ ਕੇ ਆਪਾਂ ਚੱਲਾਂਗੇ, ਤਾਂ ਹੀ ਆਪਾਂ ਏਕਤਾ ਨਾਲ ਕੋਈ ਗਾਂਹ ਵੱਧ ਸਕਦੇ ਹਾਂ। ਨਾਲੇ ਆਪਾਂ ਗੁਰਦੁਆਰਾ ਸਾਹਿਬ ਦੇ ਨਾਲ ਇੱਥੇ ਸਕੂਲ ਵੀ ਜੁੜਿਆ ਹੋਇਆ ਜੀ ਕੈਲਗਰੀ ਦੇ ਵਿੱਚ। ਸਕੂਲ ਦੇ ਵਿੱਚ ਬੱਚਿਆਂ ਨੂੰ ਕਿਵੇਂ ਗਾਂਹ ਆਪਾਂ ਨਾਲ ਲੈ ਕੇ ਤੁਰਨਾ, ਆਪਣੀ ਯੰਗ ਜਨਰੇਸ਼ਨ ਉਹੀ ਹੈ, ਉਹਨਾਂ ਨੂੰ ਆਪਾਂ ਨਾਲ ਲੈ ਕੇ ਚੱਲਾਂਗੇ, ਤਾਂ ਹੀ ਆਪਾਂ ਗਾਂਹ ਵੱਧ ਸਕਦਾ, ਆਪਾਂ ਫਿਊਚਰ ਸਿੱਖੀ ਦਾ ਉਹੀ ਨੇ। ਉੱਥੇ ਹੀ ਦੂਜੀ ਧਿਰ ਵੱਲੋਂ ਨੌਜਵਾਨਾਂ ਅਤੇ ਬਜ਼ੁਰਗਾਂ ਲਈ ਨਵੇਂ ਸਲੀਕੇ ਅਤੇ ਤੌਰ ਤਰੀਕੇ ਅਪਣਾਉਣ ਦੀ ਗੱਲ ਆਖੀ, ਕੰਮ ਵਿੱਚ ਪਾਰਦਰਸ਼ਤਾ ਲਿਆਉਣ ਦੀ ਗੱਲ ਆਖੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀ ਜੋ ਸਲੇਟ ਹੈ, 3 ਸਿੰਘ ਸ਼ੇਰਗਿੱਲ ਦੀ ਸਲੇਟ ਹੈ ਜੋ ਸਮੁੱਚੀ, ਅਸੀਂ ਵਾਅਦਾ ਕਰਦੇ ਹਾਂ ਸਾਰੀ ਕੈਲਗਰੀ ਸੰਗਤ ਨਾਲ ਕਿ ਸਿੱਖ ਸੰਗਤ ਨਾਲ ਕਿ ਅਸੀਂ ਜੋ ਵੀ ਵਾਅਦੇ ਕੀਤੇ ਆ, ਜੋ ਵੀ ਅਸੀਂ ਲਿਖਿਆ ਉਹਨੂੰ ਪੂਰੇ ਕਰਾਂਗੇ। ਨੰਬਰ 1 ਨੰਬਰ 2, ਅਸੀਂ ਯੂਥ ਨੂੰ ਜੋ ਹੈਗਾ ਉਹਨੂੰ ਬੜਾ ਪ੍ਰਮੋਟ ਕਰਨਾ, ਕਿਉਂਕਿ ਉਹਨੂੰ ਬੜੀ ਹੀ ਸਖਤ ਜ਼ਰੂਰਤ ਹੈ ਇਸ ਵੇਲੇ, ਕਿਉਂ ਬੱਚੇ ਸਾਡੇ ਕੋਈ ਗੈਂਗ ਬਣ ਰਿਹਾ, ਕੋਈ ਆਪਣੇ ਡਰੱਗ 'ਚ ਜਾ ਰਿਹਾ, ਪਿੱਛੇ 3-4 ਬੱਚੇ ਆਪਣੇ ਇੱਥੇ ਹੁਣ ਗੋਲੀ ਨਾਲ ਵੀ ਮਾਰੇ ਗਏ ਆ, ਉਹਨਾਂ ਨੂੰ ਅਸੀਂ ਬਚਾਉਣਾ ਹੈ। ਅਤੇ ਸਕੂਲ ਜਿਹੜਾ ਖਾਲਸਾ ਸਕੂਲ ਆ, ਉੱਥੇ ਵੀ ਬਹੁਤ ਕੁਛ ਹੋਣ ਵਾਲਾ ਜੀ, ਉਹਨੂੰ ਕਲੀਨ ਕਰਨ ਵਾਲਾ ਸਿਸਟਮ ਆ, ਉਹ ਦੈਟ ਨੀਡ ਵੀ, ਜਿਹੜੇ ਬੱਚੇ ਆਪਣੇ ਉਹਨਾਂ ਦੀ ਫੀਸ ਬਹੁਤ ਜ਼ਿਆਦਾ ਹਾਈ ਆ, ਉਸ ਨੂੰ 50% ਤੋਂ ਪ੍ਰਤੀਸ਼ਤ ਤੋਂ ਘੱਟ ਕਰਾਂਗੇ। ਪਲੱਸ ਜਿਹੜਾ ਗੁਰਦੁਆਰਾ ਦਾ ਪ੍ਰਬੰਧ ਜਿਹੜਾ ਕਰਨ ਵਾਲਾ, ਜਿੱਦਾਂ ਗੁਰੂ ਦਾ ਪ੍ਰਬੰਧ ਹੋਣਾ ਚਾਹੀਦਾ ਗੁਰੂ ਦੇ ਸਿਧਾਂਤਾਂ ਦਾ, ਉਹ ਵੀ ਕਰਾਂਗੇ। ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅਸੀਂ ਟੀਮ ਬਣਾਈ ਹੈ ਜੀ ਤਜਿੰਦਰ ਸ਼ੇਰਗਿੱਲ ਦੀ, ਇਹ ਅਸੀਂ ਬੜੀ ਸੂਝ ਅਤੇ ਢੰਗ ਦੇ ਨਾਲ ਜਿੰਨੇ ਵੀ ਆਪਣੇ ਗਰੁੱਪ ਆ ਕਵਰ ਕੀਤੇ ਆ, ਸੰਗਤਾਂ ਦੇ ਵਿੱਚੋਂ ਲਏ ਆ, ਸੇਵਾਦਾਰਾਂ ਦੇ ਵਿੱਚੋਂ ਲਏ ਆ, ਜਿਹੜੀ ਯੂਥ ਆ, ਕਿਉਂਕਿ ਜਿਹੜੀ ਯੂ ਉਹ ਬਹੁਤ ਸੰਭਾਲਣ ਦੀ ਲੋੜ 'ਤੇ ਆ। 2014 ਦੇ ਵਿੱਚ ਅਸੀਂ ਯੂਥ ਦੀ ਕਮੇਟੀ ਲੈ ਕੇ ਆਏ ਸੀਗੇ, ਉਹਨਾਂ ਦੀ ਜਿੱਤ ਹੋਈ ਸੀ, ਸੇਵਾ ਦਾ ਮੌਕਾ ਦਿੱਤਾ। 2 ਸਾਲ ਕੈਲਗਰੀਆਂ ਸਿੱਖ ਸੰਗਤਾਂ ਉਹਨਾਂ ਨੂੰ ਜਾਣਦੀਆਂ, ਉਹਨਾਂ ਨੇ 2 ਸਾਲ ਬਹੁਤ ਵਧੀਆ ਸੇਵਾ ਕੀਤੀ। ਹੁਣ ਅਸੀਂ ਇਹ ਜਿਹੜੀ ਟੀਮ ਆ, ਯੂਥ ਦੇ ਨਾਲ ਨਾਲ ਜਿਹੜੇ ਮਚੋਰ ਆਦਮੀ ਆ ਜਾਂ ਕੋਈ ਹੋਰ ਸੱਜਣ ਆਉਂਦੇ ਆ, ਜਿੱਦਾਂ ਹੁਣ ਸਟੂਡੈਂਟ ਆਪਣੇ ਆ ਰਹੇ ਆ, ਵਿਦਿਆਰਥੀ, ਉਹਨਾਂ ਨੂੰ ਵਿੱਚ ਸ਼ਮੂਲੀਅਤ ਕਰ ਰਹੇ ਹਾਂ, ਕਿਉਂਕਿ ਯੂਥ ਨੇ ਹੀ ਸਾਨੂੰ ਅੱਗੇ ਲੈ ਕੇ ਜਾਣਾ। ਅਸੀਂ ਤਾਂ ਜਾ ਰਹੇ ਹਾਂ,
ਜੋ ਆ ਰਿਹਾ ਅਸੀਂ ਉਹਦੇ ਬਾਰੇ ਸੋਚ ਕੇ ਜਾਈਏ, ਕੁਛ ਇੱਦਾਂ ਦੇ ਕੰਮ ਕਰਕੇ ਜਾਈਏ ਜਿਹਦੇ ਨਾਲ ਸਾਨੂੰ ਆਪਣਾ ਸ਼ਹਿਰ ਜਿਹੜਾ ਸਾਡਾ ਬਜ਼ੁਰਗਾਂ ਦੇ ਕਹਿੰਦੇ ਨੇ ਸ਼ਹਿਰ ਵਿੱਚ ਬੜੇ ਉੱਚੇ ਹੋ ਜਾਣ। ਇਸ ਕਰਕੇ ਅਸੀਂ ਬੱਚਿਆਂ ਵਾਸਤੇ ਸਪੈਸ਼ਲ ਦੇ ਤੌਰ 'ਤੇ ਟੀਮ ਬਣਾ ਕੇ ਲੈ ਕੇ ਆਏ ਹਾਂ। ਬਜ਼ੁਰਗਾਂ ਵਾਸਤੇ ਬਹਿਣ ਉੱਠਣ ਲਈ, ਬੀਬੀਆਂ ਵਾਸਤੇ ਕੋਈ ਜਗ੍ਹਾ ਵਧੀਆ ਨਹੀਂ ਬਣੀ, ਬੱਚਿਆਂ ਵਾਸਤੇ ਵੀ ਕੋਈ ਵਧੀਆ ਨਹੀਂ ਬਣੀ। ਬੱਚਿਆਂ ਦੀਆਂ ਜਿਹੜੀਆਂ ਕੋਈ ਡਿਮਾਂਡਾਂ ਹੈ ਉਹ ਵੀ ਅਸੀਂ ਪੂਰੀਆਂ ਕਰਨੀਆਂ। ਹੋਰ ਜਿਹੜੀ ਕੋਈ ਸੰਗਤ ਦੇ ਵਿੱਚੋਂ ਆ ਰਹੀਆਂ ਗੱਲਾਂ ਵੀ ਜਿਹੜੀ ਪਿਛਲੀ ਕਮੇਟੀ ਸੀਗੀ ਉਹਨੇ ਮਤਲਬ ਕੋਈ ਗੋਲਕ ਹੈ ਉਹ ਕਿਸੇ ਕਮਰੇ 'ਚ ਉੱਪਰ ਲਿਜਾ ਕੇ ਗਿਣਦੇ ਰਹੇ ਆ, ਸਾਡਾ ਇਹ ਸਾਰੀ ਕਮੇਟੀ ਦਾ ਫੈਸਲਾ ਹੈ, ਸਾਡੀ ਸਲੇਟ ਦਾ ਵੀ ਅਸੀਂ ਸਾਰੀ ਦੀ ਸਾਰੀ ਜਿਹੜੀ ਗੋਲਕ ਹੈ ਉਹ ਸੰਗਤ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਖੋਲ੍ਹ ਕੇ ਗਿਣਿਆ ਕਰਨੀ ਹੈ ਅਤੇ ਸਾਰਾ ਹਿਸਾਬ ਕਿਤਾਬ ਮਹੀਨੇ ਦੇ ਮਹੀਨੇ ਡਿਜੀਟਲ ਕੀਤਾ ਜਾਊਗਾ, ਜਿਹੜੇ ਵੱਡੇ ਕੈਮਰੇ ਲੱਗੇ ਉਹਨਾਂ ਦੇ ਵਿੱਚ ਦੀ, ਅਤੇ ਅਸੀਂ ਈਮੇਲ 'ਤੇ ਘਰਾਂ ਵੀ ਘਰੀਂ ਵੀ ਭੇਜ ਦਿਆ ਕਰਨਾ ਹੈਗਾ ਹਿਸਾਬ ਕਿਤਾਬ। ਸਾਰਾ ਹਿਸਾਬ ਕਿਤਾਬ ਜੋ ਹੈ ਉਹ ਡਿਜੀਟਲ ਹੋਊਗਾ, ਬੋਲ ਕੇ ਵੀ ਸੁਣਾਇਆ ਜਾਊਗਾ, ਲਿਖ ਕੇ ਵੀ ਬਾਹਰ ਲਾਇਆ ਜਾਊਗਾ ਮੰਥਲੀ। ਦੋਵਾਂ ਧਿਰਾਂ ਵੱਲੋਂ ਸੰਗਤ ਨੂੰ ਆਪਣੇ ਵੱਲ ਕਰਨ ਲਈ ਵਾਅਦੇ ਕੀਤੇ ਜਾ ਰਹੇ ਨੇ। ਜਿੱਤ ਕਿਸ ਦੀ ਹੁੰਦੀ ਹੈ ਖੈਰ ਇਸ ਬਾਰੇ ਕੁਝ ਵੀ ਕਹਿਣਾ ਸੰਭਵ ਨਹੀਂ ਹੈ, ਪਰ ਇਹ ਵੀ ਪਹਿਲੀ ਵਾਰ ਹੈ ਕਿ ਕੈਨੇਡਾ ਵਿੱਚ ਵੀ ਚੋਣਾਂ ਨਸ਼ਾ ਅਤੇ ਗੁੰਡਾਗਰਦੀ ਦੇ ਮੁੱਦੇ 'ਤੇ ਲੜੀ ਜਾ ਰਹੀ ਹੈ। ਜੋ ਵੀ ਉਮੀਦਵਾਰ ਜਾਂ ਪਾਰਟੀ ਜਿੱਤੇ ਉਹਨਾਂ ਨੂੰ ਨੌਜਵਾਨਾਂ ਵਿੱਚ ਵੱਧ ਰਹੀ ਪਤਿਤ ਪੁਣੇ ਦੀ ਬਿਰਤੀ ਨੂੰ ਖਤਮ ਕਰਨ ਅਤੇ ਕੌਮ ਪ੍ਰਤੀ ਘੱਟ ਰਹੇ ਪਿਆਰ ਨੂੰ ਵਧਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਜੋ ਸਿੱਖ ਕੌਮ ਦੀ ਚੜ੍ਹਦੀ ਕਲਾ ਬਣੀ ਰਹੇ। ਕੈਲਗਰੀ ਤੋਂ ਦਰਸ਼ਨ ਸਿੰਘ ਜਟਾਣਾ ਨਾਲ ਬਿਊਰੋ ਰਿਪੋਰਟ, ਡੇਲੀ ਪੋਸਟ, ਪੰਜਾਬੀ। ਪਿਰਾਮਿਡ ਦੇ ਸੁਪਰ ਕੈਨੇਡੀਅਨ ਸਿੱਖਿਆ ਮੇਲੇ 'ਚ ਆਓ, ਚੋਟੀ ਦੇ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਅਧਿਕਾਰੀਆਂ ਨੂੰ ਮਿਲੋ, ਮੌਕੇ ਤੇ ਹੀ ਆਫਰ ਲੈਟਰ ਪਾਓ ਅਤੇ ਸਕਾਲਰਸ਼ਿਪ ਦੇ ਨਾਲ ਉਡਾਨ ਭਰੋ। At Pyramid, the only thing that inspires us the most is our customer, and we are totally committed to the success of our students and customers. Pyramid ਦੇ ਸੁਪਰ ਕੈਨੇਡੀਅਨ ਸਿੱਖਿਆ ਮੇਲੇ 'ਚ ਰਜਿਸਟਰ ਕਰੋ ਅਤੇ ਇੱਕ ਵਧੀਆ ਭਵਿੱਖ ਵੱਲ ਆਪਣਾ ਪਹਿਲਾ ਕਦਮ ਚੁੱਕੋ। Pyramid ਵੀਜ਼ਾ, ਇੱਕ ਵਧੀਆ ਜ਼ਿੰਦਗੀ ਲਈ।